अच्छा, मैं एक एक्सरसाइज भी करना चाहता कि साढ़े अंदर अकिरतकणता का वायरस एंटर किवें करता है। आपने बारे जो असं पड़चोल कर रहे हैं ना, तो यह विचारना है कि जिस तरह कोविड भी असं कहते ना मास्क नहीं बनया, सोशल डिस्टेंसिंग नहीं की, टच किया, ये किया वो किया, फलानी जगह तो अंज वायरस बढ़िया, वो तो सानू समझ आ रही है सारे। लेकिन हजारां सालों तो अकिरत कणता का वायरस साढ़े अंदर किवें एंटर करता है, ये बारे थोड़ी जी एक्सरसाइज करके देखते हैं। किवें ग्रैटीट्यूड और शुकराना घटता है और अकिरत कणता वधदी जाती है, ना शुकराना वधदा जाता है। जदों भी असी क्रिटिक्स वाल जाना शुरू करते हैं ना, जदों ही साडा ग्रैटीट्यूड घटेगा, अकिरत कणता का वायरस वधेगा, तां असी क्रिटिसिजम जावांगे, दूजिया दे कीते नू क्रिटिसाइज करांगे, निंदा करांगे, डीवैल्यू करांगे, ब्लेम करांगे, शिकवे शिकायत दे टॉन्ट दे लेबल करांगे, इहदे नाल ग्रैटीट्यूड घटदा जाएगा, अकिरतकणता का वायरस वधदा जाएगा। अच्छा, असी निक्की निक्की गल नू क्रिटिसाइज किस तरह करते हैं? फर्ज करो मैं ना एक व्हाट्सएप का मैसेज देखा सी, उन्हें यह सांझ की कि एक फिल्म सी आपकी कसम, राजेश खन्ना एक पत्थर ते एक सेकेंड लई पैर रखता है और वो गाना है शायद अरे सुनो कुछ हुआ क्या, कुछ सुना सुनो कुछ इस तरह करके उन्हें पत्थर ते पैर रखता है, और ए शॉट उन्हें शॉट 20 टाइम्स पता नहीं कितने घंटे लगा के ना बार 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 कट होया। जे एक एक सीन, एक एक पॉइंट, एक एक बोलिया होया एक्शन तो लैके डायलॉग ठीक ना हो, डायरेक्टर प्रोड्यूसर उस सीन नू कट करते हैं, पता नहीं कितनी मेहनता दे नाल ओ फिल्म नू बनाते हैं, पर असी एकदम क्रिटिसाइज कर देंगे। असी साडा क्रिटिक्स की आदत है ना, साडी क्रिटिक्स करन दी आदत एकदम कहती की फिल्म बनाई है, की एक्टिंग की है, बेकार। एक दिन मैं सारे गामा सुन रहा सी, ओदे विच हेलन कह रही सी कि वो तीसरी मंजिल का वो जिहड़ा गाना है, वो गाने का 8 to 10 days लगे, कितनिया रिहर्सल्स हुई। मैं फिल्मा का सब्जेक्ट डिस्कस नहीं कर रहा, मैं एक पॉइंट डिस्कस कर रहा, कितनिया मेहनतों तो बाद एक चीज़ तैयार होती है, साड़ी नक् थलों लंघती नहीं, अस एकदम क्रिटिसाइज करते हाँ, सानू नहीं पता मेरा है सुभा, मैनू अकिरत कणता का वायरस अंदर एंटर करन दे रहा है और मेरा ग्रैटीट्यूड और शुकराने का सुभा कट रहा है। अच्छा, असं इनू इस एंगल तो लेंगे, फर्ज करो असी बच्चों का एक एग्जाम्पल लेंगे, साडा घरां दे विचकार बच्चा वड्डा होण तों बाद, चलो पहला तियां दा लै लैंदे आ, माता पिता कितनियां मेहनतां तों बाद बच्चा अपनी धी पाल पोस के वड्डी करके 20-25 साल तक पढ़ा के उसनूं दिल दे टुकड़े नूं दूजिया दे घर भेज दिंदे ने ਵਿਆਹ ਤੋਂ ਬਾਅਦ।
ਅਸੀਂ ਉਹਦਾ ਨਿੱਕਾ ਨਿੱਕਾ ਨੁਕਸ ਕੱਢ ਕੇ ਉਹਦੇ ਮਾਤਾ ਪਿਤਾ ਅਤੇ ਉਹਦੇ ਪੇਕਿਆਂ 'ਤੇ ਬਲੇਮ ਲਗਾ ਕੇ ਇੱਕਦਮ ਸਾਰੀ ਉਸ ਸ਼ਖਸੀਅਤ ਦਾ ਨਾਂ ਅਸੀਂ ਕਾਟਾ ਮਾਰ ਦਿੰਦੇ ਹਾਂ। ਕ੍ਰਿਟੀਸਿਜ਼ਮ ਦੀ ਆਦਤ, ਕ੍ਰਿਟਿਕਸ ਬਲੇਮਸ। ਮੇਰੇ ਅੰਦਰੋਂ ਸ਼ੁਕਰਾਨੇ ਦੀ ਅਵਸਥਾ ਘਟਾਉਂਦੇ ਨੇ ਔਰ ਅਸੀਂ ਸਾਰੀ ਕੀਤੀ ਨੂੰ ਜ਼ੀਰੋ ਕਰ ਦਿੰਦੇ ਹਾਂ, ਡੀਵੈਲਿਊ ਕਰ ਦਿੰਦੇ ਹਾਂ। ਅੱਛਾ, ਇਸ ਤੋਂ ਅੱਗੇ ਟੁਰੀਏ, ਸਾਡੇ ਘਰਾਂ ਦੇ ਵਿਚਕਾਰ ਸਾਡੀ ਮਾਂ, ਸਾਡਾ ਸਾਰਾ ਟੱਬਰ, ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ, ਪੁੱਤਰ ਨੂੰ ਵੱਡਾ ਕਰਕੇ ਸਿਆਣਾ ਬਣਾ ਕੇ ਵਿਆਹਣ ਜੋਗਾ ਬਣਾਉਂਦੇ ਨੇ ਔਰ ਜਦੋਂ ਉਹਦਾ ਵਿਆਹ ਹੋ ਜਾਂਦਾ ਹੈ, ਉਹ ਜਿਹੜੀ ਕੁੜੀ ਆਉਂਦੀ ਹੈ, ਕੁੜੀ ਨੂੰ ਸੱਸ ਸਹੁਰਾ, ਨਨਾਣ, ਦੇਵਰ, ਟੱਬਰ ਸਾਰਾ ਕੁਛ ਪਸੰਦ ਨਹੀਂ ਨਾ ਆਉਂਦਾ। ਉਹ ਇੱਕਦਮ ਸਾਰੇ ਟੱਬਰ ਨੂੰ, ਸਹੁਰੇ ਦੇ ਪਰਿਵਾਰਾਂ ਨੂੰ ਨਾ ਕ੍ਰਿਟਿਕਸ ਕਰਕੇ, ਨਿੰਦਾ ਕਰਕੇ, ਉਹਦੇ ਭੈੜੇ ਨੇ, ਆਪਣੇ ਪੇਕੀ ਦੀ ਵਡਿਆਈ ਕਰਕੇ ਸਹੁਰੇ ਘਰ ਦੀ ਸਾਰੀ ਹਰ ਕਿਸਮ ਦੀ ਈਚ ਕਰੈਕਟਰ ਦੀ ਨਿੰਦਾ ਕਰਕੇ ਕ੍ਰਿਟੀਸਾਈਜ਼ ਕਰ ਦਿੰਦੀ ਹੈ, ਨਾ ਸ਼ੁਕਰਾਨਾਪਨ ਵੱਧਦਾ ਜਾਂਦਾ ਹੈ। ਅਹਿਸਾਨ ਫਰਾਮੋਸ਼ ਦਾ, ਥੈਂਕਲੈਸਨੈਸ ਦਾ, ਅਕਿਰਤ ਘਟਤਾ ਦਾ ਵਾਇਰਸ ਅੰਦਰ ਐਂਟਰ ਕਰਦਾ ਜਾਂਦਾ ਹੈ। ਸਬਜੈਕਟ ਚੱਲ ਰਿਹਾ ਹੈ, ਦ ਮੋਰ ਵੀ ਕ੍ਰਿਟੀਸਾਈਜ਼, ਦ ਮੋਰ ਵੀ ਬਲੇਮ, ਦ ਮੋਰ ਵੀ ਐਕਸਪੈਕਟ, ਉਤਨਾ ਹੀ ਅਸੀਂ ਅਹਿਸਾਨ ਫਰਾਮੋਸ਼, ਥੈਂਕਲੈਸਨੈਸ ਦੇ ਲੂਣ ਹਰਾਮੀ ਹੁੰਦੇ ਜਾਂਦੇ ਹਾਂ ਔਰ ਅਕਿਰਤ ਘਣਤਾ ਦਾ ਵਾਇਰਸ ਸਾਡੇ ਅੰਦਰ ਐਂਟਰ ਕਰਦਾ ਜਾਂਦਾ ਹੈ, ਐਂਟਰ ਕਰਦਾ ਜਾਂਦਾ ਹੈ। ਕਿੱਥੇ ਅਸੀਂ ਪੁੱਤਰ ਦੇ ਕਾਰਨ ਜਾਂ ਪੁੱਤਰ ਨੂੰ ਜਾਂ ਉਹਦੀ ਮਾਂ ਨੂੰ ਬਦਨਾਮ ਕਰਦੇ ਜਾਂਦੇ ਹਾਂ ਸਹੁਰੇ ਵਾਲਿਆਂ ਨੂੰ, ਔਰ ਕਿੱਥੇ ਅਸੀਂ ਧੀਆਂ ਦੇ ਕਾਰਨ, ਡਾਊਰੀ ਸਿਸਟਮ ਤੋਂ ਲੈ ਕੇ ਕਿਸੇ ਵੀ ਗੱਲ ਦਾ ਅਵਗੁਣ ਕੱਢ ਕੇ ਪੇਕਿਆਂ ਦੀ ਕ੍ਰਿਟੀਸਿਜ਼ਮ ਕਰਦੇ ਰਹਿੰਦੇ ਹਾਂ। ਇਸ ਤਰੀਕੇ ਦੇ ਨਾਲ ਨਾ ਜੇ ਅਸੀਂ ਥਰਡ ਐਂਗਲ ਦੇਖੀਏ ਤਾਂ ਸਾਡੇ ਘਰਾਂ ਦੇ ਵਿਚਕਾਰ ਸਾਡੇ ਬੱਚੇ ਘਰ ਨੂੰ ਸਰਾਂ ਸਮਝਦੇ ਨੇ, ਇੰਨ ਸਮਝਦੇ ਨੇ, ਘਰ ਆ ਕੇ ਮਾਂ ਪਿਓ ਨੂੰ ਟੱਟੂ ਸਮਝਦੇ ਨੇ, ਹਮੇਸ਼ਾ ਮੇਰਾ ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਇਹ ਤਾਂ ਕਰਨਾ ਤੁਹਾਡਾ ਫਰਜ਼ ਬਣਦਾ ਸੀ, ਮੈਨੂੰ ਇਹ ਨਹੀਂ ਮਿਲਿਆ, ਇਹ ਨਹੀਂ ਮਿਲਿਆ, ਇਹ ਨਹੀਂ ਮਿਲਿਆ, ਤੁਸੀਂ ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਰੁੱਸੇ ਰਹਿੰਦੇ ਨੇ, ਟੌਂਟਸ ਕਰਦੇ ਨੇ, ਕਲੇਮਸ ਕਰਦੇ ਨੇ ਕਿ ਇਹ ਨਹੀਂ ਮਿਲਿਆ, ਨਹੀਂ ਮਿਲਿਆ, ਮੇਰਾ ਇਹ ਹੱਕ ਨਹੀਂ ਮਿਲਿਆ। ਇਸ ਤਰੀਕੇ ਦੇ ਨਾਲ ਨਾ ਮਾਂ ਪਿਓ ਨੂੰ ਡਰਾਉਂਦੇ ਨੇ, ਅਸੀਂ ਤੁਹਾਡੇ ਤੋਂ ਦੂਰ ਚਲੇ ਜਾਵਾਂਗੇ, ਉਹਨਾਂ ਬੋਲਣਾ ਛੋੜ ਦਿੰਦੇ ਨੇ, ਉਹਨਾਂ ਤੋਂ ਦੂਰ ਚਲੇ ਜਾਂਦੇ ਨੇ। ਇਹ ਸਾਰਾ ਕੁਛ ਕੀ ਹੋ ਰਿਹਾ, ਅਹਿਸਾਨ ਫਰਾਮੋਸ਼ੀ ਹੋ ਰਹੀ ਹੈ, ਕਿਰਤ ਕਣਤਾ ਹੋ ਰਹੀ ਹੈ, ਲੂਣ ਹਰਾਮੀ ਹੋ ਰਿਹਾ ਹੈ, ਥੈਂਕਲੈਸਨੈਸ ਦੀ ਅਵਸਥਾ ਵੱਧ ਰਹੀ ਹੈ, ਗ੍ਰੈਟੀਟਿਊਡ ਦੀ ਅਵਸਥਾ ਤੋਂ ਗਿਰਦੇ ਜਾ ਰਹੇ ਨੇ। ਸ਼ੁਕਰਾਨਾ ਕਿੱਥੇ ਗਿਆ? ਇਹ ਰੱਬ ਦਾ ਸ਼ੁਕਰਾਨਾ, ਦੁਨਿਆਵੀ ਸਮਾਜ ਦਾ ਸ਼ੁਕਰਾਨਾ ਤਾਂ ਸਭ ਕੁਝ ਦੂਰ ਰਹਿ ਗਿਆ। ਇਹ ਮਾਂ ਪਿਓ, ਜਿਹੜੇ ਮਾਂ ਪਿਓ ਨੇ, ਜਿਸ ਮਾਂ ਨੇ ਆਪਣਾ ਜੋਪਨ ਮਾਰ ਕੇ ਬੱਚਾ ਵੱਡਾ ਕੀਤਾ ਸੀ, ਬੱਚਾ ਵੱਡਾ ਹੋ ਕੇ ਥੈਂਕਲੈਸ ਹੋ ਗਿਆ, ਬੱਚਾ ਕਹਿੰਦਾ ਦਿਸ ਇਜ਼ ਮਾਈ ਲਾਈਫ। ਬੱਚਾ ਅੱਜ ਮਾਂ ਪਿਓ ਨੂੰ ਕੋਵਿਡ ਹੋਣ 'ਤੇ ਮੋਢਾ ਦੇਣ ਨੂੰ ਤਿਆਰ ਨਹੀਂ, ਨੇੜੇ ਜਾਣ ਨੂੰ ਤਿਆਰ ਨਹੀਂ। ਇਹ ਸਾਰਾ ਕੁਛ ਅਸੀਂ ਜੋ ਕੁਛ ਦੇਖ ਰਹੇ ਹਾਂ ਨਾ, ਰੁੱਸਦੇ ਹਾਂ, ਮਾਂ ਪਿਓ ਨੂੰ ਡਰਾਉਂਦੇ ਹਾਂ। ਮਾਂ ਸਾਡੇ ਬੱਚਿਆਂ ਵਿਚਕਾਰ ਅੱਜ ਕੱਲ੍ਹ ਇਮੋਸ਼ਨਲ ਕੋਸ਼ੈਂਟ ਜ਼ੀਰੋ ਹੋ ਗਿਆ ਹੈ, ਸਾਰਾ ਕੁਛ ਲਿੰਕਡ ਹੈ ਅਹਿਸਾਨ ਫਰਾਮੋਸ਼ੀ ਤੋਂ ਲੈ ਕੇ ਥੈਂਕਲੈਸਨੈਸ ਤੋਂ ਲੈ ਕੇ ਅਕਿਰਤ ਘਣਤਾ ਦੇ ਵਾਇਰਸ ਦੇ ਨਾਲ। ਗ੍ਰੈਟੀਟਿਊਡ ਦੀ ਅਵਸਥਾ ਰਹੀ ਨਹੀਂ, ਕੰਡੀਸ਼ਨਲ ਹੋ ਗਈ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ, ਜਾਓ ਜਾਂ ਵਾਰੀ ਵੱਟਾ ਮੁਕਾਇਆ, ਓਕੇ ਥੈਂਕ ਯੂ। ਜੋ ਕੰਮ ਕੀਤਾ ਉਹ ਬੱਦਾ ਛੱਟੀ ਕੀਤਾ, ਆਪਣੀਆਂ ਗੱਲਾਂ ਮਨਵਾਉਂਦੇ ਰਹਿਣਾ, ਆਪਣੇ ਸ਼ਿਕਵੇ ਸ਼ਿਕਾਇਤ ਕਰਕੇ ਆਪਣੀਆਂ ਖਾਹਿਸ਼ਾਂ ਪੂਰੀਆਂ ਕਰਾਉਂਦੇ ਰਹਿਣਾ, ਦੂਜਿਆਂ ਨੂੰ ਬਲੇਮ ਕਰਨਾ, ਦੂਜਿਆਂ ਤੋਂ ਲੈ ਕੇ ਸਮਾਜ ਨੂੰ ਬਲੇਮ ਕਰਨਾ, ਸਮਾਜ ਤੋਂ ਲੈ ਕੇ ਦੁਨੀਆਂ ਨੂੰ ਬਲੇਮ ਕਰਨਾ, ਸਰਕਾਰਾਂ ਨੂੰ ਬਲੇਮ ਕਰਨਾ, ਸਮਾਜ ਤੋਂ ਲੈ ਕੇ ਬਲੇਮਿੰਗ ਔਨ ਅਦਰਸ ਦੀ ਅਵਸਥਾ 'ਤੇ ਆ ਜਾਣਾ ਅਕਿਰਤ ਘਣਤਾ ਦਾ ਵਾਇਰਸ ਦੀ ਨਿਸ਼ਾਨੀ ਹੈ। ਦੂਜਿਆਂ ਦੀ ਕੀਤੀ ਨੂੰ ਡੀਵੈਲਿਊ ਕਰਨਾ ਅਕਿਰਤ ਘਣਤਾ ਦਾ ਵਾਇਰਸ ਹੈ। ਆਪ ਰੱਤੀ ਮਾਤਰ ਵੀ ਨਾ ਕਰਨਾ, ਦੂਜਿਆਂ ਦੀ ਕੀਤੀ ਨੂੰ ਕ੍ਰਿਟੀਸਾਈਜ਼ ਕਰਨਾ, ਇਹਨੂੰ ਬਾਣੀ 'ਚ ਕਹਿੰਦੇ ਨੇ, ਆਪ ਨਾ ਦੇ ਚੁਰੂ ਭਰ ਪਾਣੀ ਅਤੇ ਨਿੰਦੇ ਜੇ ਗੰਗਾ ਆਨੀ।
ਇਹਦਾ ਮਤਲਬ ਇਹ ਹੋਇਆ ਜਦੋਂ ਅਸੀਂ ਅਹਿਸਾਨ ਫਰਾਮੋਸ਼ ਥੈਂਕਲੈਸ ਅਕਿਰਤਕਾਣ ਹੋ ਜਾਂਦੇ ਹਾਂ ਤਾਂ ਅਸੀਂ ਫਿਰ ਰੀਅਲ ਸੈਂਸ ਵਿੱਚ ਵਾਰਮ ਹਾਰਟ ਕਾਇੰਡ ਹਾਰਟ ਨਹੀਂ ਬਣਦੇ ਹਾਂ ਔਰ ਅਸੀਂ ਲੋਕਾਂ ਦਾ ਭਲਾ ਕਰਨਾ ਜਿਹਨੂੰ ਰੀਅਲ ਸੈਂਸ ਵਿੱਚ ਚੈਰਿਟੀ ਕਹਿੰਦੇ ਨੇ ਨਾ ਉਹ ਨਹੀਂ ਕਰਦੇ ਹਾਂ। ਚੈਰਿਟੀ ਸਿਰਫ ਪੈਸੇ ਨਾਲ ਨਹੀਂ ਹੁੰਦੀ, ਚੈਰਿਟੀ ਦੇ ਸਿਰਫ ਬੀਂਗ ਬਣਨਾ ਹੁੰਦਾ, ਚੈਰਿਟੀ ਦੇ ਬੀਂਗ ਬਣ ਗਏ ਫਿਰ ਸਭ ਕੁਛ ਹੁੰਦਾ, ਫਿਰ ਪੂਰੀ ਕਾਇਨਾਤ ਪੂਰੀ ਯੂਨੀਵਰਸ ਸਾਡੀ ਸਾਥ ਦਿੰਦੀ ਹੈ। ਸਿਰਫ ਉਸ ਦਾ ਸੁਭਾਅ ਸਖੀ ਦਿਲ ਕਰੁਣਾ ਭਰਿਆ ਕਾਇੰਡ ਹਾਰਟ ਵਾਰਮ ਹਾਰਟ ਵਾਲਾ ਦਿਲ ਗ੍ਰੈਟੀਟਿਊਡ ਵਿੱਚ ਹਮੇਸ਼ਾ ਸੋਕਡ ਭਿੱਜਿਆ ਮਨ ਦੀ ਅਵਸਥਾ। ਸੋ ਅਸੀਂ ਜਦੋਂ ਇਹਦਾ ਮਤਲਬ ਜਦੋਂ ਵੀ ਕਿਸੇ ਕੋਲੋਂ ਕੁਛ ਲੈਂਦੇ ਹਾਂ ਤਾਂ ਸਾਡੀ ਝੂਠੀ ਪ੍ਰੀਤ ਹੁੰਦੀ ਹੈ, ਵੈਸਟਿਡ ਇੰਟਰਸਟ ਹੁੰਦਾ, ਲਿਆ ਦਾਤ ਪਿਆਰੀ ਵਿਸਰਿਆ ਦਾ ਤਾਰਾ। ਕਈ ਵਾਰੀ ਇੰਝ ਹੁੰਦਾ ਸਾਡੇ ਘਰਾਂ ਵਿਚਕਾਰ, ਸਾਡੇ ਸਮਾਜ ਵਿੱਚ, ਸਾਡੀ ਇਸ ਦੁਨੀਆ ਵਿੱਚ ਅਸੀਂ ਕੀ ਕਰਦੇ ਹਾਂ, ਏ ਨੇ ਸੀ ਨੂੰ ਬੀ ਦੇ ਨਾਲ ਮਿਲਾਇਆ, ਏ ਨੇ ਸੀ ਨੂੰ ਬੀ ਦੇ ਨਾਲ ਮਿਲਾਇਆ, ਏ ਔਰ ਬੀ ਅੱਛੇ ਮਿੱਤਰ ਸਨ ਪਰ ਸੀ ਜਦੋਂ ਬੀ ਨਾਲ ਮਿਲਿਆ ਸੀ ਏ ਦੀ ਕੀਤੀ ਨੂੰ ਭੁਲਾ ਗਿਆ ਔਰ ਬੀ ਦੇ ਨਾਲ ਮਿੱਤਰਤਾ ਕਰਕੇ ਦੋਨੋਂ ਏ ਦੇ ਨਿੰਦਕ ਬਣ ਗਏ। ਕਿਉਂ ਅੱਜ ਵੈਲਿਊਜ਼ ਡੀਵੈਲਿਊ ਹੋ ਗਈਆਂ, ਕਿਉਂ ਅੱਜ ਤੁਹਾਡੇ ਵੈਸਟਿਡ ਇੰਟਰਸਟ ਪੂਰੇ ਨਹੀਂ ਹੋ ਰਹੇ, ਕਿਉਂ ਅੱਜ ਤੁਹਾਨੂੰ ਨਿੰਦਕ ਵਾਇਰਸ ਵੜ ਗਿਆ। ਮੈਂ ਆਪਣੇ ਬਾਰੇ ਸੋਚਦਾ ਹਾਂ ਕਿ ਕੀ ਇਸ ਤਰੀਕੇ ਦੇ ਨਾਲ ਵੀ ਇਸਨੂੰ ਦੇਖਿਆ ਜਾ ਸਕਦਾ, ਦਾਤ ਪਿਆਰੀ ਵਿਸਰਿਆ ਦਾ ਤਾਰਾ। ਇੰਝ ਅਸੀਂ ਫਿਰ ਗਰੁੱਪ ਬਾਜ਼ੀ ਵਿੱਚ ਪੈਂਦੇ ਹਾਂ, ਇੰਝ ਅਸੀਂ ਨਿੰਦਕ ਹੁੰਦੇ ਜਾਂਦੇ ਹਾਂ, ਇੰਝ ਅਸੀਂ ਜਸਟੀਫਾਈ ਕਰੀ ਜਾਂਦੇ ਹਾਂ ਆਈ ਐਮ ਮਿਸਟਰ ਰਾਈਟ, ਇੰਝ ਅਸੀਂ ਅਹਿਸਾਨ ਫਰਾਮੋਸ਼ ਹੁੰਦੇ ਜਾਂਦੇ ਹਾਂ, ਇੰਝ ਸਾਡੇ ਅੰਦਰ ਅਕਿਰਤਕਣਤਾ ਦਾ ਵਾਇਰਸ ਵੱਧਦਾ ਜਾਂਦਾ ਹੈ।